वाहे गुरु
ਦਸਤਾਰ ਰਫਤਾਰ ਤੇ ਗੁਫਤਾਰ ਦੀ ਗੱਲ ਕੀਤੀ। ਦਸਤਾਰ ਪਹਿਰਾਵਾ, ਰਫਤਾਰ ਚਾਲ ਤੇ ਗੁਫਤਾਰ ਬੋਲਚਾਲ, ਇਹਨਾਂ ਤਿੰਨਾਂ ਚੀਜ਼ਾਂ ਦੇ ਮਾਲਕ ਸਨ ਮੇਰੇ ਮਾਮਾ ਜੀ ਸਰਦਾਰ ਸੁਰਜੀਤ ਸਿੰਘ। ਸਰਦਾਰ ਸੁਰਜੀਤ ਸਿੰਘ ਜੀ ਮੇਰੇ ਤਾਇਆ ਜੀ ਤੇ ਮੇਰੇ ਪਾਪਾ ਦੇ ਵੱਡੇ ਭਰਾ, ਮੀਨਸ ਕਿ ਪਾਪਾ ਤੋਂ ਵੀ ਇੱਕ ਅਹੁਦਾ ਉੱਚਾ, ਮੇਰੇ ਪਿਤਾ ਸਮਾਨ, ਹਮੇਸ਼ਾ ਹੀ ਸਾਡੇ ਲਈ ਮਾਰਗ ਦਰਸ਼ਕ ਅਤੇ ਹਮੇਸ਼ਾ ਹੀ ਸਾਡੀਆਂ ਤਰੱਕੀਆਂ 'ਤੇ ਖੁਸ਼ ਹੁੰਦੇ, ਸਾਨੂੰ ਹੌਸਲਾ ਅਫਜ਼ਾਈ ਕਰਦੇ। ਫੋਨ ਕਰਨਾ ਕੈਨੇਡਾ ਤੋਂ ਅਤੇ ਇੱਕ ਇੱਕ ਬੱਚੇ ਦਾ, ਇੱਕ ਇੱਕ ਘਰ ਵਾਲੇ ਦਾ ਹਾਲ ਚਾਲ ਪੁੱਛਣਾ ਕਿ ਪਿੰਦਰ ਕੌਣ ਕਿਸ ਤਰ੍ਹਾਂ ਹੈ, ਘਰ ਕਿਵੇਂ ਹੈ, ਕਮਲ ਕਿਵੇਂ ਹੈ, ਬੱਚੇ ਕਿਵੇਂ ਹੈ। ਅੱਛਾ ਤੂੰ ਤਾਈ ਵੱਲ ਵੀ ਜਾਈ, ਡੇਜ਼ੀ ਦਾ ਵੀ ਧਿਆਨ ਰੱਖੀ, ਵੀਰਿਆਂ ਨਾਲ ਵੀ ਗੱਲ ਕਰ ਲੈ, ਪਾਪਾ ਮੰਮੀ ਕੋਲ ਜਾ ਕੇ ਆਉਣਾ। ਸਾਨੂੰ ਹਮੇਸ਼ਾ ਹੀ ਸਾਡੇ ਹਰ ਇੱਕ ਮੈਂਬਰ ਦੀ, ਹਰ ਇੱਕ ਮੈਂਬਰ ਦਾ ਧਿਆਨ ਰੱਖਣਾ। ਹਰ ਇੱਕ ਸੀਗੀ ਮੈਨੂੰ ਚੇਤੇ ਆ ਕਿ ਜਿਸ ਵੇਲੇ ਮੈਂ ਪੰਜਾਬ ਦੇ ਵਿੱਚ ਆਇਆ ਉੱਤਰ ਪ੍ਰਦੇਸ਼ ਤੋਂ, ਅਤੇ ਮੇਰੀ ਉਮਰ ਉਸ ਵੇਲੇ 14 ਸਾਲ ਦੀ ਸੀਗੀ, ਅਤੇ ਸਰਦਾਰ ਸੁਰਜੀਤ ਸਿੰਘ ਜੀ ਨੇ, ਮੇਰੇ ਚਾਚਾ ਜੀ ਨੇ ਮੈਨੂੰ ਪੱਗ ਬੰਨ੍ਹਣੀ ਸਿਖਾਈ, ਜਲੰਧਰ ਸ਼ਹਿਰ ਸਾਰਾ ਦਿਖਾਇਆ ਔਰ ਸਾਰੀ ਇੱਥੇ ਦੀਆਂ ਮਸ਼ਹੂਰ ਜਿਹੜੀਆਂ ਜਗ੍ਹਾ ਹੈਗੀਆਂ ਸਥਾਨਾਂ ਦੇ ਬਾਰੇ ਦੱਸਿਆ, ਅਤੇ ਉਹ ਹਮੇਸ਼ਾ ਹੀ ਸਾਡੇ ਦਿਲ 'ਚ ਵੱਸਦੇ ਰਹਿਣਗੇ। ਬੜੇ ਨੇਕ ਦਿਲ, ਬੜੇ ਹਾਸਮੁੱਖ, ਬਹੁਤ ਖੁਸ਼ ਦਿਲ, ਉਸਾਰੂ ਵਿਚਾਰਾਂ ਵਾਲੇ ਇਨਸਾਨ ਸਨ, ਹਮੇਸ਼ਾ ਸਾਡੇ ਦਿਲ 'ਚ ਵਾਸ ਰੱਖਣਗੇ। ਪਰਮਾਤਮਾ ਕਰੇ ਉਹਨਾਂ ਨੂੰ ਆਪਣੀ ਸ਼ਾਂਤੀ ਦੇਵੇ। ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਅੱਜ ਮੇਰੇ ਪਿਤਾ ਸਰਦਾਰ ਸੁਰਜੀਤ ਸਿੰਘ ਜੀ ਨੂੰ ਅਸੀਂ ਯਾਦ ਕੀਤਾ। ਮਨ ਰੋਇਆ, ਦਿਲ ਰੋਇਆ, ਪਰ ਕੁਝ ਕਰ ਨਹੀਂ ਸਕੇ। ਅੱਗੇ ਤੋਂ ਸਾਰੇ ਸਹੀ ਕਰਮ ਕਰਾਈ ਰਹੇ, ਕਰਾਉਂਦਾ ਰਹੇ। ਵਾਹਿਗੁਰੂ ਜੀਓ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜੀਤ ਸਿੰਘ ਪਰਦੇਸੀ ਮੇਰੇ ਪਿਤਾ, ਜੋ ਕਿ ਪਾਕਿਸਤਾਨ ਜੇਹਲਮ ਤੋਂ ਬਿਲੋਂਗ ਕਰਦੇ ਸੀ, ਉਹਨਾਂ ਦਾ ਜਨਮ ਜੇਹਲਮ ਦੀ ਧਰਤੀ 'ਤੇ ਹੋਇਆ ਅਤੇ 47 ਦੀ ਵੰਡ ਤੋਂ ਬਾਅਦ ਉਹ ਦੁਆਬੇ ਦੇ ਇਲਾਕੇ ਵਿੱਚ ਆ ਕੇ ਰਹਿਣ ਲੱਗ ਪਏ। ਸਾਰਿਆਂ ਨੂੰ ਅਗਾਂਹ ਵਧੂ ਦਿਸ਼ਾ ਦਿਖਾਉਂਦੇ ਰਹਿੰਦੇ ਸਨ। ਅੰਤ ਦੇ ਟਾਈਮ ਕੁਝ ਭਾਣਾ ਇਸ ਤਰ੍ਹਾਂ ਦਾ ਹੋਇਆ ਕਿ ਉਹਨਾਂ ਦੀ ਸਾਨੂੰ ਅੱਜ ਵਿਛੋੜਾ ਦੇ ਗਏ ਨੇ, ਜਿਨ੍ਹਾਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪੁਆਏ ਅਤੇ ਉਪਰੰਤ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਰਤਨ ਅਤੇ ਕਥਾਵਾਚਕ ਦੁਆਰਾ ਕਥਾ ਕੀਤੀ ਗਈ। ਸੋ ਅਸੀਂ ਆਪ ਸਭ ਨੂੰ ਧੰਨਵਾਦ ਕਰਦੇ ਹਾਂ, ਜੋ ਕਿ ਉਹਨਾਂ ਦੇ ਆਖਰੀ ਸਮੇਂ ਦੇ ਵਿੱਚ ਆਪ ਜੀ ਨੇ ਹਾਜ਼ਰੀ ਪਾਈ ਅਤੇ ਸੰਗਤਾਂ ਦੇ ਨਾਲ ਰੂਪ ਦੇ ਵਿੱਚ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਧੰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਰਜੀਤ ਸਿੰਘ ਜੀ ਪਰਦੇਸੀ, ਮੇਰੇ ਦਾਦਾ ਜੀ ਜੋ ਕਿ ਸਾਨੂੰ ਛੱਡ ਕੇ ਇਸ ਸੰਸਾਰ ਤੋਂ ਤੁਰ ਗਏ ਨੇ, ਇਹ ਦਾਦਾ ਜੀ ਨਾਲ ਮੇਰਾ ਮਤਲਬ ਬਚਪਨ ਤੋਂ ਹੀ ਬਹੁਤ ਜ਼ਿਆਦਾ ਪਿਆਰ ਸੀ, ਜਿੰਨਾ ਮੇਰੇ ਹੋਰ ਕਿਸੇ ਨਾਲ ਨਹੀਂ ਜੋ ਮੇਰਾ ਦਾਦਾ ਜੀ ਨਾਲ ਹੁੰਦਾ ਸੀ। ਅਤੇ ਫਿਰ ਜਿਸ ਦਿਨ ਸਾਨੂੰ ਛੱਡ ਕੇ ਗਏ ਨੇ, ਉਸ ਦਿਨ ਮੈਂ ਸਵੇਰੇ ਆਪਣੇ ਹੱਥਾਂ ਨਾਲ ਉਹਨਾਂ ਨੂੰ ਸਭ ਕੁਝ ਦਵਾਈ ਖਵਾਈ, ਸਵੇਰੇ ਜੋ ਵੀ ਚਾਹੇ ਰੋਟੀ ਪਾਣੀ ਸਭ ਕੁਛ ਆਪਣੇ ਹੱਥਾਂ ਨਾਲ। ਅਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਸਾਨੂੰ ਛੋੜਾ ਦੇ ਕੇ ਗਏ ਨੇ, ਅਤੇ ਉਹ ਮੇਰੇ ਹੱਥਾਂ ਵਿੱਚ ਹੀ ਸੀ, ਮੈਨੂੰ ਜਾਂਦੇ ਵਾਰੀ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਹੈ ਕਿ ਬਾਜੀ ਸਾਡੇ ਨਹੀਂ ਰਹੇ। ਅਤੇ ਪਰਮਾਤਮਾ ਵਾਹਿਗੁਰੂ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਆਸਰਿਓ ਕੇ ਆਸਰਾ ਜੀ ਧੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਜ ਗਏ ਕਰਤਾ
Sorry.
Yeah.
नौ नानक पर शीश
ਸਿੱਧਾ ਪਾਸਾ ਗੁਰਮਤਿ ਵਿਚਾਰਾਂ ਸਰਵਣ ਕਰੀਏ ਜੀ। ਫਤਿਹ ਦੀ ਸਾਖ ਪਾਈ ਸਾਰਿਆਂ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਰੀਦ ਸਾਹਿਬ ਦੇ ਉਹ ਬਚਨ ਆਪਾਂ ਪੜ੍ਹਦੇ ਹਾਂ ਕਿ ਫਰੀਦਾ ਦਰਿਆ ਹੈ ਕੰਨਾ ਬਗਲਾ
ਜਿੰਦੇ ਵਾਜਪਾਈ ਵਾਜਪਾਈ ਕਿ ਸਰਾਪ ਦੇ ਕੇਲਾ ਵਿਸਰੀਆਂ ਜੋ ਮਨ ਚਿੱਤ ਨ ਚੇਤੇ ਸੰਸੋ ਗਾਲੀ ਰੱਬ ਰੱਬ ਨੇ ਉਹ ਗੱਲਾਂ ਕੀਤੀਆਂ ਚਿੱਤ ਚੇਤੇ ਨਹੀਂ ਸੀ ਚਿੱਤ ਚੇਤੇ ਦਾ ਭਾਵ ਕਿ ਮੌਤ ਚੇਤੇ ਨਹੀਂ ਸੀ ਦੂਸਰਾ ਕਿ ਇਹ ਪਾਣੀ ਦਾ ਬੁਧਬ ਦਾ ਸਰੀਰ ਹੈ ਪਰਮਖੋ ਪਾਣੀ ਵਹਿੰਦਾ ਪਾਣੀ ਚ ਹਵਾ ਭਰੀ ਗਈ ਤੇ ਬੁਧਬ ਦਾ ਬਣ ਗਿਆ ਪਰ ਉਸ ਬੁਧਬ ਦੇ ਦੀ ਆਰਜਾ ਕਿਤਨੀ ਕੁ ਹੈ ਦੋ ਤੋਂ ਤਿੰਨ ਸਕਿੰਟ ਦੀ ਉਹਦੀ ਆਰਜ ਹੈ ਬੁਧਬ ਦੇ ਵਿੱਚੋਂ ਹਵਾ ਨਿਕਲ ਗਈ ਤੇ ਬੁਧਬ ਦਾ ਖਤਮ ਹੋ ਗਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ ਪੰਜਾਂ ਤੱਤਾਂ ਨੂੰ ਪਰਮਾਤਮਾ ਨੇ ਇਕੱਠਾ ਕੀਤਾ ਇਹਦੇ ਵਿੱਚ ਹਵਾ ਭਰ ਦਿੱਤੀ ਸਵਾਸਾਂ ਦੀ ਤੇ ਇਹ ਬੁਧਬ ਦਾ ਸੰਸਾਰ ਸਮੁੰਦਰ ਦੀ ਤਹਿਰ ਦਾ ਗਿਆ ਪਰ ਜਦੋਂ ਇਹਦੀ ਆਰਜਾ ਖਤਮ ਹੋਣੀ ਹੈ ਸਵਾਸਾਂ ਦੀ ਹਵਾ ਵਿੱਚੋਂ ਨਿਕਲੀ ਤੇ ਗੁਰਮੁਖੋਂ ਬੁਧਬ ਦਾ ਖਤਮ ਗੁਰੂ ਤੇਗ ਬਹਾਦਰ ਸਾਹਿਬ ਨੇ ਦੂਸਰਾ ਬਚਨ ਕਿਹਾ ਕਹਿਣ ਲੱਗੇ ਜੈਸੇ ਜਲ ਤੇ ਬੁਧਬੁਧਾ ਉਪਜੈ ਬਿਨਸੈ ਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ ਆ ਸੰਸਾਰ ਇੱਕ ਬੁਧਬੁਧੇ ਦੀ ਤਰ੍ਹਾਂ ਥੋੜ੍ਹਾ ਉਸ ਤੋਂ ਅੱਗੇ ਚੱਲੋ ਕਰਕੇ ਦਰਖਤ ਧਰਤੀ ਦੇ ਉੱਤੇ ਡਿੱਗ ਪੈਂਦਾ ਦੂਸਰਾ ਬਚਨ ਕਹਿਣ ਲੱਗੇ ਇਹ ਸੰਸਾਰ ਦਾ ਜਿਹੜਾ ਆ ਸਰੀਰ ਹੁਣ ਦੇਖੋ ਸਾਰੀਆਂ ਜਿਹੜੇ ਬਚਨ ਨੇ ਸਰੀਰ ਦੇ ਲਈ ਗਏ ਚੌਥਾ ਕਿ ਇਸ ਸਰੀਰ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕੱਚੇ ਘੜੇ ਦੇ ਨਾਲ ਵੀ ਸੁਣਦਾ ਕਿ ਮਾਨੋ ਇਹ ਸਰੀਰ ਕੱਚਾ ਘੜਾ ਉਹ ਬਚਨ ਵੀ ਆਪਾਂ ਪੜ੍ਹਦੇ ਹਾਂ ਬਾਬਾ ਜੀ ਨੇ ਕਿਹਾ ਕਹਿਣ ਲੱਗੇ ਸਰੀਰ ਹੈ ਘੜਾ ਪਾਣੀ ਨਾਲ ਭਰਿਆ ਤੇ ਗੁਰਮੁਖ ਜਦੋਂ ਇੱਕਦਮ ਰੱਖ ਦਿੱਤਾ ਤੇ ਥੋੜ੍ਹੀ ਠੋਕਰ ਲੱਗੀ ਤੇ ਘੜੇ 'ਚ ਤਰੇ ਰਹਿ ਇੱਕ ਇੱਕ ਬੂੰਦ ਕਰਕੇ ਪਾਣੀ ਘੜੇ ਤੋਂ ਸਿਮਦਾ ਪਿਆ ਭਰਨ ਵਾਲੇ ਨੂੰ ਇਹ ਭੁਲੇਖਿਆ ਵੀ ਘੜਾ ਪਾਣੀ ਦਾ ਭਰਿਆ ਕਿੱਥੇ ਜਾਣਾ ਹੈ ਪਾਣੀ ਨੇ ਤਿੰਨ ਦਿਨਾਂ ਬਾਅਦ ਢੱਕਣ ਚੱਕ ਕੇ ਬਰਤਨ ਚੱਕਿਆ ਤੇ ਘੜੇ ਨੂੰ ਦੇਖਿਆ ਘੜਾ ਤੇ ਗੁਰਮੁਖ ਨੂੰ ਪਿਆ ਸੀ ਪਰ ਪਾਣੀ ਵਿੱਚ ਖਤਮ ਹੋ ਗਿਆ ਤਰੇੜ ਆਈ ਇੱਕ ਇੱਕ ਬੂੰਦ ਕਰਕੇ ਘੜੇ ਵਿੱਚੋਂ ਪਾਣੀ ਨਿਕਲਦਾ ਪਾਣੀ ਖਤਮ ਹੋ ਗਿਆ ਘੜਾ ਹੈ ਸੱਚ ਇਹ ਗੁਰਮੁਖੋ ਜਿਸ ਦਿਨ ਇਹ ਸੰਸਾਰ ਤੇ ਜੀਵ ਆਇਆ ਸਵਾਸ ਲੈਣੇ ਸ਼ੁਰੂ ਕੀਤੇ ਮਨ ਨੂੰ ਘੜੇ ਦੀ ਤਰੇੜ ਲੱਗਿਆ ਸਵਾਸਾਂ ਦੀ ਤਰੇੜ ਪੈ ਗਈ ਬਸ ਇੱਕ ਇੱਕ ਸਵਾਸ ਕਰਕੇ ਸਰੀਰ ਦੇ ਘੜੇ ਵਿੱਚੋਂ ਸਵਾਸ ਨਿਕਲਦੇ ਪਏ ਨੇ ਇੱਕ ਦਿਨ ਐਸਾ ਆਉਂਦਾ ਹੈ ਸਾਹਮਣੇ ਸਰੀਰ ਘੜਾ ਪਿਆ ਹੁੰਦਾ ਪਰ ਜਿਹੜੇ ਸਵਾਸ ਖਤਮ ਹੋ ਗਏ ਬਾਬਾ ਫਰੀਦ ਸਾਹਿਬ ਨੇ ਬਾਣੀ ਚ ਕਿਹਾ ਕਹਿਣ ਲੱਗੇ ਇਹ ਦੁਨੀਆਂ ਦੇ ਲੋਕੋ ਇਸ ਗੱਲ ਨੂੰ ਸਮਝੋ ਕਿ ਕੰਧੀ ਉੱਤੇ ਰੁਕੜਾ ਕਿਚਰ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਆਪਾਂ ਹੋਰ ਅੱਗੇ ਲੈ ਕੇ ਚੱਲੇ ਯਤਨ ਮੈਂ ਕਰਦਾ ਸਾਰੀਆਂ ਉਦਾਹਰਨਾਂ ਬਾਣੀ ਤੋਂ ਆਪਾਂ ਸਤਿਗੁਰੂ ਪਾਤਸ਼ਾਹ ਨੇ ਕਿਹਾ ਦੇਖ ਭਾਈ ਕਿਆ ਜਾਣਾ ਕਿਵ ਮਰਨਾ ਇਹ ਤੂੰ ਬਿਲਕੁਲ ਨਹੀਂ ਜਾਣਦਾ ਤੇਰੀ ਮੌਤ ਕਿਵੇਂ ਆਉਣੀ ਕਿਹੜੇ ਸਮੇਂ ਆਉਣੀ ਜੇਕਰ ਸਾਹਿਬ ਰੱਬ ਨਾਲ ਭੁਲੇਖ ਦੇ ਮੌਤ ਸਹਿਲਾ ਬਣ ਜਾਂਦੀ ਹੈ ਕਹਿਣ ਲੱਗੇ ਕਬੀਰ ਜਿਸ ਮਰਨਾ ਤੇ ਜਾਗਦਾ ਹੈ ਜਿਹੜੀ ਮੌਤ ਤੋਂ ਲੋਕ ਡਰਦੇ ਨੇ ਦੁਨੀਆਂ ਕਹਿੰਦੀ ਹੈ ਕਬੀਰ ਤੇਰੀ ਮੌਤ ਆਏਗੀ ਤੇ ਕਬੀਰ ਕਹਿੰਦਾ ਮੇਰਾ ਮਨ ਆਨੰਦ ਮੌਤ ਕੀ ਆਉਣੀ ਜ਼ਿੰਦਗੀ ਦਾ ਆਨੰਦ ਪ੍ਰਾਪਤ ਹੋਣਾ ਮੌਤ ਦੁੱਖ ਨਹੀਂ ਜਿਨ੍ਹਾਂ ਨੂੰ ਰੱਬ ਨੇ ਭੁਲਿਆ ਉਹਨਾਂ ਦੀ ਮੌਤ ਆਨੰਦ ਹੈ ਕਬੀਰ ਜਿਸ ਮਰਨਾ ਤੇ ਜਾਗਦਾ ਹੈ ਮੇਰੇ ਮਨ ਆਨੰਦ ਮਰਨਾ ਹੀ ਤੇ ਪਾਈਐ ਪੂਰਨ ਪਰਮਾਨੰਦ ਪਰਮ ਅਵਸਥਾ ਹੀ ਤਾਂ ਮਿਲੇਗੀ ਜੇ ਆ ਜਿਹੜੀ ਜਿੰਦ ਹੈ ਸਰੀਰ ਦੇ ਵਿੱਚੋਂ ਨਿਕਲ ਕੇ ਪਰਮਾਤਮਾ ਵਿੱਚ ਲੀਨ ਹੋ ਹੁਣ ਗੁਰਮੁਖੋਂ ਇਹ ਸਹਿਲਾ ਮਿਲਦਾ ਦੇਖੋ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਇੱਕ ਸਿੱਖ ਦਾ ਜ਼ਿਕਰ ਆਉਂਦਾ ਹੈ ਲਾਹੌਰ ਦੀ ਧਰਤੀ ਦੇ ਉੱਪਰ ਉਹ ਸਿੱਖ ਦਾ ਨਾਮ ਸੀ ਭਾਈ ਤਾਰੂ ਜਦੋਂ ਭਾਈ ਸਿੰਘ ਭਾਈ ਗੁਰਦਾਸ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ ਲਿਸਟ ਬਣਾ ਕੇ ਦਿੱਤੀ ਸੀ ਸਿੱਖਾਂ ਦੀ ਭਗਤ ਮਾਲਾ ਦੇ ਅੰਦਰ
1521 ਨੂੰ ਲਾਹੌਰ ਦੀ ਧਰਤੀ ਤੇ ਬਾਬਰ ਚੜ ਕੇ ਆਉਂਦਾ। ਪਹਿਲਾਂ ਅਹਿਮਦਾਬਾਦ ਆਇਆ, ਫਿਰ ਲਾਹੌਰ ਦੀ ਧਰਤੀ ਦੇ ਉੱਤੇ ਆਇਆ। ਆ ਕੇ ਬਾਬਰ ਨੇ ਅੱਗ ਲਾ ਦਿੱਤੀ ਜੀ ਸਾਰੇ ਸ਼ਹਿਰ ਨੇ। ਇਹ ਜਵਾਨ ਹੋ ਚੁੱਕਿਆ ਸੀ ਭਾਈ ਤਾਰ, ਜਦੋਂ ਅਹਿਮਦਾਬਾਦ ਨੂੰ ਅੱਗ ਲਾਉਂਦਾ ਵਾਹਿਗੁਰੂ ਲਾਹੌਰ ਨੂੰ, ਸਾਰੇ ਲਾਹੌਰ ਨੂੰ ਅੱਗ ਲਾ ਕੇ ਸਨ। ਲੋਕ ਘਰਾਂ ਬਾਹਰਾਂ ਨੂੰ ਛੱਡ ਕੇ ਭੱਜਦੇ ਪਏ ਸਨ ਅਤੇ ਬਾਬੇ ਨਾਨਕ ਦਾ ਕੀ ਸਿੱਖ ਇਹ ਗੁਰਮੁਖ ਨੂੰ ਸਭ ਕੁਝ ਛੱਡ ਕੇ ਅਹਿਮਦਾਬਾਦ ਦੇ ਅੰਦਰ ਵੜ ਗਿਆ। ਇਹਦੇ ਮੋਢੇ 'ਤੇ ਘੜਾ ਹੈ ਪਾਣੀ ਦਾ, ਖੂਹ 'ਤੇ ਜਾਂਦਾ ਘੜਾ ਭਰਦਾ ਅਤੇ ਲੋਕਾਂ ਦੇ ਸੜੇ ਹੋਏ ਘਰਾਂ ਨੂੰ ਅੱਗ ਵਧਾਉਣ ਦਾ ਯਤਨ ਕਰਦਾ। ਕਿਸੇ ਨੇ ਤੁਰੇ ਜਾਂਦੇ ਆਖਿਆ, ਕਹਿਣ ਲੱਗੇ ਭਾਈ ਤਾਰੂ ਅੱਗ ਤਾਂ ਸਾਰੇ ਸ਼ਹਿਰ 'ਤੇ ਲੱਗੀ ਹੈ, ਅੱਗ ਲਾਉਣ ਵਾਲੇ ਬਹੁਤ ਨੇ, ਜਿਨ੍ਹਾਂ ਘਰਾਂ ਨੂੰ ਅੱਗ ਲੱਗੀ ਉਹ ਸੜਨ ਵਾਲੇ ਘਰ ਬੜੇ ਨੇ, ਤੂੰ ਇਕੱਲਾ ਕਿੱਥੇ ਅੱਗ ਨੂੰ ਬੁਝਾਏ? ਤੈਨੂੰ ਨਹੀਂ ਪਤਾ ਅੱਗ ਨਹੀਂ ਤੇਰੇ ਕੋਲੋਂ ਬੁਝਣੀ? ਕਈ ਵਾਰ ਗੁਰਮੁਖ ਬੰਦਾ ਸੱਚ ਦੇ ਰਸਤੇ 'ਤੇ ਚੱਲਦਾ ਅਤੇ ਉੱਥੇ ਮੇਰੇ ਵਰਗੇ ਠੋਕਰਾਂ ਮਾਰਦੇ ਨੇ, ਉਹ ਲੁੱਟਣ ਵਾਲੇ ਬਹੁਤ ਨੇ, ਤੂੰ ਇਕੱਲਾ ਕਿੱਥੇ ਸੱਚ ਦੀ ਕਮਾਈ ਕਰੇਗਾ? ਤੂੰ ਇਕੱਲਾ ਕਿੱਥੇ ਕਰੇਗਾ ਇੰਨਾ ਗਾਹ ਕਾਬਲ? ਉਹਨੂੰ ਠੋਕਰ ਮਾਰੀ, ਅੱਗ ਲੱਗੀ ਬਹੁਤ ਆ, ਲਾਉਣ ਵਾਲੇ ਬਹੁਤ ਨੇ, ਤੂੰ ਬਜਾਉਣ ਵਾਲਾ ਇਕੱਲਾ ਕਿੱਥੇ ਬਜਾਏਗਾ ਅੱਗ ਨੂੰ? ਅਤੇ ਭਾਈ ਤਾਰੂ ਗੁਪਤ ਨੇ ਕਿਹਾ ਸੀ, ਮੈਂ ਵੀ ਜਾਣਦਾ ਵਾਂ ਕਿ ਇਕੱਲਿਆਂ ਤੋਂ ਬਜਾਇਆ ਅੱਗ ਨਹੀਂ ਬੁਝਣੀ, ਪਰ ਮੈਂ ਬਾਬੇ ਨਾਨਕ ਦਾ ਸਿੱਖਾਂ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ। ਉਹਨਾਂ ਕਿਹਾ, ਬਾਬੇ ਨੇ ਕਿਹਾ ਸੀ ਤੂੰ ਯਤਨ ਕਰਨਾ, ਫਲ ਪਰਮਾਤਮਾ ਦੇ ਉੱਤੇ ਰੱਖਣਾ। ਉਹਨੇ ਗੁਰਮੁਖ ਨੂੰ ਜਦੋਂ ਅੱਗੇ ਜਾਂਦਾ ਪਿਆ, ਅੱਗੇ ਕਿਸੇ ਹੋਰ ਦਾ ਇਤਿਹਾਸ ਤਵਾਰੀਖ ਲਿਖੀ ਜਾਏਗੀ, ਤਿੰਨ ਤਰ੍ਹਾਂ ਦੇ ਲੋਕਾਂ ਦਾ ਜ਼ਿਕਰ ਆਏਗਾ, ਅੱਗ ਲਗਾਉਣ ਵਾਲਿਆਂ ਦਾ ਜ਼ਿਕਰ ਆਏਗਾ, ਅੱਗ ਤੋਂ ਡਰ ਕੇ ਭੱਜਣ ਵਾਲਿਆਂ ਦਾ ਜ਼ਿਕਰ ਆਏਗਾ, ਅਤੇ ਤੀਜਾ ਅੱਗ ਬੁਝਾਉਣ ਵਾਲਿਆਂ ਦਾ ਜ਼ਿਕਰ ਆਏਗਾ। ਅਤੇ ਭਾਈ ਤਾਰੂ ਗੁਪਤ ਕਹਿੰਦਾ, ਕਹਿਣ ਲੱਗਾ ਜਦੋਂ ਅੱਗ ਲਗਾਉਣ ਵਾਲਿਆਂ ਦਾ ਨਾਮ ਆਏਗਾ ਉਦੋਂ ਬਾਬਰ ਦਾ ਨਾਮ ਆਏਗਾ, ਜਦੋਂ ਅੱਗ ਭੱਜਣ ਵਾਲਿਆਂ ਦਾ ਨਾਮ ਆਏਗਾ ਉਦੋਂ ਲਾਹੌਰ ਦੇ ਪਠਾਣਾਂ ਦਾ ਨਾਮ ਆਏਗਾ, ਅਤੇ ਜਦੋਂ ਅੱਗ ਬੁਝਾਉਣ ਵਾਲਿਆਂ ਦੀ ਗੱਲ ਚੱਲੇਗੀ ਦੁਨੀਆਂ ਦੇ ਲੋਕੋਂ, ਮੇਰਾ ਨਾਮ ਅੱਗ ਲਗਾਉਣ ਵਾਲਿਆਂ ਵਿੱਚ ਨਹੀਂ, ਮੇਰਾ ਨਾਮ ਭੱਜਣ ਵਾਲਿਆਂ ਵਿੱਚ ਨਹੀਂ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਏਗਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਕਿਹਾ, ਉਹ ਭਾਈ ਸੰਸਾਰ ਤੋਂ ਇੱਥੇ ਸਾਰਿਆਂ ਨੇ ਚਲਾ ਜਾਣਾ, ਗੁਰੂ ਤੇਗ ਬਹਾਦਰ ਨੇ ਤੇ ਇੱਥੋਂ ਤੱਕ ਪਿਆ। ਕਹਿਣ ਲੱਗੇ, ਉਹ ਜਿਨ੍ਹਾਂ ਨੂੰ ਲੋਕ ਅਵਤਾਰੀ ਪੁਰਸ਼ ਕਹਿ ਕੇ ਬੁਲਾਉਂਦੇ ਸਨ ਸਰੀਰ 'ਤੇ, ਉਹਨਾਂ ਦਾ ਵੀ ਸੰਸਾਰ 'ਤੇ ਕਦੇ ਨਹੀਂ ਰਹਿ ਸਕਦਾ। ਬਾਬਾ ਜੀ ਨੇ ਕਿਹਾ, ਰਾਮ ਗਇਓ ਰਾਵਣ ਗਇਓ ਜਾਪੋ ਬਹੁ ਪਰਵਾਰ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜੋ ਸੰਸਾਰ। ਕਹਿਣ ਲੱਗੇ, ਚੇਤਨ ਕਰੀ ਸਾਰਿਆਂ ਨੇ ਚਲਾ ਜਾਣਾ, ਪਰ ਐਸੀ ਧਰਮ ਦੀ ਕਮਾਈ ਕਰਕੇ ਜਾ, ਤੇਰਾ ਨਾਮ ਤੋੜਨ ਵਾਲਿਆਂ ਵਿੱਚ ਨਹੀਂ, ਤੇਰਾ ਨਾਮ ਜੋੜਨ ਵਾਲਿਆਂ ਵਿੱਚ ਆਵੇ, ਤੇਰਾ ਨਾਮ ਸਿਮਰਨ ਕਰਨ ਵਾਲਿਆਂ ਵਿੱਚ ਆਵੇ, ਤੇਰਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਨਹੀਂ, ਤੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਉਂਦੀ ਹੈ ਨਾ। ਗੁਰਮੁਖ ਉਹਦੇ ਹੱਥ ਆਪਣੇ ਆਪ ਖੁੱਲ ਜਾਂਦੇ। ਦੇਖੋ, ਜਦੋਂ ਬੱਚੇ ਦਾ ਜਨਮ ਹੁੰਦਾ, ਉਹ ਭਾਵੇਂ ਕਿਸੇ ਘਰ ਵਿੱਚ ਜੰਮਦਾ, ਅਮੀਰ ਦੇ, ਗਰੀਬ ਦੇ, ਸਿੱਖ ਦੇ, ਹਿੰਦੂ ਦੇ, ਮੁਸਲਮਾਨ, ਹਰ ਇੱਕ ਬੱਚੇ ਦੀਆਂ ਮੁੱਠੀਆਂ ਬੰਦ ਹੁੰਦੀਆਂ ਨੇ, ਅਤੇ ਜਦੋਂ ਅਖੀਰ ਵੇਲੇ ਮੌਤ ਆਉਂਦੀ ਹੈ ਉਦੋਂ ਆਪਣੇ ਆਪ ਹੱਥ ਖੁੱਲ੍ਹੇ ਹੁੰਦੇ। ਜੰਮਣ ਸਮੇਂ ਕਿਸੇ ਨੇ ਮੁੱਠੀਆਂ ਬੰਦ ਨਹੀਂ ਕੀਤੀਆਂ, ਆਪਣੇ ਆਪ ਬੰਦ ਹੁੰਦੀਆਂ ਨੇ, ਮੌਤ ਦੇ ਸਮੇਂ ਨੇ ਕਿਸੇ ਨੇ ਹੱਥ ਨਹੀਂ ਖੋਲ੍ਹੇ, ਆਪਣੇ ਆਪ ਖੁੱਲ੍ਹ ਜਾਂਦੇ। ਰੱਬੀ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਨੇ, ਕਹਿਣ ਲੱਗੇ ਚੇਤੇ ਰੱਖੋ, ਕਦੇ ਵੀ ਖਾਲੀ ਹੱਥ ਬੰਦ ਨਹੀਂ ਹੁੰਦਾ, ਬੰਦ ਹੱਥ ਉਦੋਂ ਹੀ ਹੁੰਦਾ ਜਦੋਂ ਕੁੱਝ ਨਾ ਕੁੱਝ ਹੱਥ ਵਿੱਚ ਹੁੰਦਾ। ਜਦੋਂ ਤੂੰ ਜੰਮਿਆ ਸੀ ਉਦੋਂ ਤੇਰੇ ਹੱਥ ਵਿੱਚ ਸੀ ਤੇਰੀ ਜ਼ਿੰਦਗੀ, ਪਰਮਾਤਮਾ ਨੇ ਸਵਾਸ ਦਿੱਤੇ, ਜਿਹੜੀ ਤੇਰੀ ਸੁਰਤ ਜੁੜੀ ਸੀ ਪਰਮਾਤਮਾ ਦੇ ਨਾਲ, ਕਿ ਮਾਤ ਗਰਭ ਮੈਂ ਆਪਣ ਸਿਮਰਨ ਦੇ ਤਾਂ ਤੁਮ ਰੱਖਣ ਹਾਰੇ, ਉਹ ਤੇਰੀ ਸ਼ਕਤੀ ਦੀ ਗੱਲ ਚੇਤਾ ਰੱਖੀ ਕਿ ਔਦ ਘਟੈ, ਸੋਲਾ ਸਾਹਿਬ ਦੀ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਔਦ ਘਟੈ ਤਿੰਨ ਸਰੈ ਨਾਰੇ ਮਨ ਹੋਰ ਮਿਲ ਕਾਜ। ਪਾਤਸ਼ਾਹ ਨੇ ਕਿਹਾ, ਸਾਢੇ ਤ੍ਰੈ ਮਨ ਦੇਹਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵੱਧ ਅਸੋਨੀ ਬੰਨ, ਮਨ ਕਰ ਮੌਤ ਜਾਂ ਆਪਸੀ ਸਭ ਦਰਵਾਜ਼ੇ ਬੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ
ਗੱਲ ਚੇਤਾ ਰੱਖ, ਤੂੰ ਦੁਸ਼ਮਣਾਂ ਤੋਂ ਡਰਦਾ ਤੇ ਆਪਣਿਆਂ ਦੇ ਕੋਲ ਬਹਿੰਦਾ। ਤੇ ਜਦੋਂ ਗੱਲ ਕਰੋ ਦੇਖੋ ਹਿੰਦੂ ਵੀਰ ਮਰਦਾ, ਮੈਂ ਇੱਕ ਮਿੰਟ ਕਹਿ ਕੇ ਸਮਾਪਤੀ ਕਰ ਦੇਣਾ। ਜਦੋਂ ਵੀ ਮੌਤ ਹੁੰਦੀ ਹੈ ਨਾ, ਮੋਢਿਆਂ ਤੇ ਪਾ ਕੇ ਲਿਜਾਂਦੇ ਆ, ਭਾਵੇਂ ਅੱਜ ਕੱਲ੍ਹ ਮਸ਼ੀਨ 'ਚ ਪਾ ਕੇ ਆਪਾਂ ਲੈ ਜਾਂਦੇ ਗੱਡੀ 'ਚ। ਆਮ ਤੌਰ 'ਤੇ ਜਿਕਰ ਕੀ ਨਾਮ ਨਾਲ ਗਾਏ ਦਾ ਰਾਮ ਨਾਮ ਸੱਤ ਹੈ, ਉਹ ਨਾਮ ਨਾਲ ਗਾਉਂਦੇ ਜਾਂਦੇ ਨੇ, ਰਾਮ ਨਾਮ ਸੱਤ ਹੈ। ਜਦੋਂ ਸਿੱਖ ਵੀਰ ਚੜ੍ਹਾਈ ਕਰਦਾ ਉਦੋਂ ਨਾਲ ਨਾਲ ਆਪਾਂ ਗਾਉਂਦੇ ਹਾਂ ਸਤਨਾਮ ਵਾਹਿਗੁਰੂ, ਹੱਥ ਇੱਕੋ ਹੀ ਬਣਦੇ ਨੇ, ਵਾਹਿਗੁਰੂ ਰਾਮ ਦਾ ਨਾਮ ਹੀ ਸਦਾ ਰਹਿਣ ਹੈ, ਇੱਕੋ ਹੀ ਹੱਥ ਕਰਦੇ। ਉੱਥੇ ਮੈਂ ਕਹਿੰਦਾ ਸਮਝ ਲੱਗ ਜਾਣੀ ਚਾਹੀਦੀ ਬੰਦੇ ਨੂੰ, ਬੰਦਾ ਘਰ ਬਣਾਉਂਦਾ ਘਰ ਦੇ ਸਾਹਮਣੇ ਨੇਮ ਪਲੇਟ ਆਪਣੇ, ਬੱਚਾ ਘਰ ਵਿੱਚ ਮਾਂ ਔਲਾਦ ਦਿੱਤੀ, ਔਲਾਦ ਦੇ ਸਾਹਮਣੇ ਆਪਣਾ ਨਾਮ ਨਾਮ ਦੇ ਲਿਖਵਾਉਂਦਾ, ਦਫ਼ਤਰ ਬਣਾਇਆ ਕੁਛ ਵੀ ਬਣਾਇਆ ਆਪਣਾ ਨਾਮ ਲਿਖਵਾਉਂਦਾ। ਪਰ ਚੇਤਾ ਰੱਖੋ ਜਿਸ ਦਿਨ ਮੌਤ ਆਉਂਦੀ ਹੈ ਉਹਦੇ ਬਗਾਨੇ ਨਹੀਂ ਕਹਿੰਦੇ, ਉਹਦੇ ਆਪਣੇ ਮੋਢਿਆਂ 'ਤੇ ਚੁੱਕਦੇ ਨੇ ਤੇ ਮੋਢਿਆਂ 'ਤੇ ਜਾ ਕੇ ਕਹਿੰਦੇ ਨੇ ਬਾਪੂ ਤੇਰਾ ਕੀ ਨਾਮ ਝੂਠਾ ਸੀ, ਰਾਮ ਨਾਮ ਤੇਰਾ ਨਾਮ ਕੀ ਝੂਠਾ ਸੀ, ਰਾਮ ਨਾਮ ਹੀ ਸੱਤ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ ਭਾਈ ਬੰਦਗੀ ਕਰ, ਜਿਹ ਮਾਰਗ ਕੇ ਗਣੇ ਚਾਹੇ ਨਾ ਕੋਸਾ, ਹਰ ਕਾ ਨਾਮ ਉਹਾ ਸੰਗ ਕੋਸਾ, ਜਹ ਪੈ ਤੇ ਮਹਾਂਪੰਥ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ, ਜਹ ਪੰਥ ਬਸ ਬਖਸ਼ ਤੇ ਪਿੱਛੇ ਦੋ ਪਰਿਵਾਰ ਹੈ। ਉਹਦੇ ਲਈ ਬੇਨਤੀ ਹੈ ਕਿ ਸਤਿਗੁਰੂ ਆਪ ਸਾਰੇ ਪਰਿਵਾਰ ਨੂੰ ਜੀਵਨ ਦੀ ਅਗਵਾਈ ਬਖਸ਼ਿਸ਼ ਕਰਕੇ ਸਦਾ ਪਰਿਵਾਰ ਦੀ ਮੇਲ ਭਰਿਆ ਹੱਥ ਰੱਖਣ, ਭੁਲਾਵਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨ ਕਰੋ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਰ ਤੇਰੇ ਸੱਚਾ ਨਾਮ ਮੇਰਾ ਆਧਾਰ, ਸਾਜ ਨਾਮ ਦਰ ਮੇਰਾ ਜੁਖਾ, ਸਭ ਗਵਾਈਆਂ ਪਰਸ਼ਾਨ ਸੁਖ ਮਾਨਾ, ਵਸਿਆ ਜਿਨ ਇੱਛਾ ਸਤ ਪਜਾਈਆਂ, ਸਦਾ ਕੁਰਬਾਨ ਕੀਤਾ ਔਰ ਗੁਰੂ ਵਿਖੋ ਜਿਸ ਦੀਆਂ ਵਡਿਆਈਆਂ, ਕਹਿ ਨਾਨਕ ਸੁਣੋ ਸੰਤ ਸ਼ਬਦ ਰੁਪਿਆ, ਸੱਚਾ ਨਾਮ ਮੇਰਾ ਆਧਾਰ, ਵਾਜੇ ਪੰਚ ਸ਼ਬਦ ਤਿਤ ਕਰ ਸੁਪਾਕੇ, ਕਰ ਸੁਪਾਕੇ ਸ਼ਬਦ ਵਾਜੇ ਕਲਾ ਜਿਤ ਕਰ ਕਾਰੀਆ, ਪੰਚ ਦੂਤ ਤੁਦ ਵਸ ਕੀਤੇ ਕਾਲ, ਕੰਟ ਕੁਮਾਰਿਆ ਤੁਲ ਕਰਮ ਪਾਇਆ, ਤੁਦ ਜਿਨ ਕੋ ਸੇ ਨਾਮ ਹਰ ਕੇ ਲਾਗੇ, ਕਹਿ ਨਾਨਕ ਤੈ ਸੁਖ ਵਾਜਿਤ ਕਰ ਅਨਹਦ ਵਾਜੇ, ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸੱਸੇ, ਪੂਰੇ ਗੁਰਤੇ ਜਾਣੀ, ਸੁਣਦੇ ਪੁਨੀਤ ਕਹਦੇ ਭਗਤ, ਸਤਿਗੁਰ ਰਹਿਆ ਭਰਪੂਰੇ, ਬਿਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੋਰੇ, ਸੁਣਦੇ ਪੁਨੀਤ ਕਹਦੇ ਭਗਤ, ਸਤਿਗੁਰ ਰਹਿਆ ਭਰਪੂਰੇ, ਬਿਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਾਨੀ ਨਾਨਕ ਦਾਸ ਬੋਲਣਗੇ, ਵਾਹਿਗੁਰੂ ਵਾਹਿਗੁਰੂ, ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਰੇ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ, ਪ੍ਰਥਮ ਭਗਵਤੀ ਸਿਮਰਤੈ ਗੁਰੂ ਨਾਨਕ ਨੇ ਧਿਆਏ, ਬਿਨਕਿਤ ਗੁਰਦੇ ਅਮਰਦਾਸ ਰਾਮਦਾਸ ਹੀ ਸਹਾਇ, ਅਰਥਨ ਹਰਿ ਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਦਿੱਤੈ ਸਭ ਦੁੱਖ ਜਾਏ, ਤੇ ਬਹਾਦਰ ਸਿਮਰਿਐ ਕਰਨਉ ਦਿੱਤਾ ਵਰਤਾਏ, ਸਭ ਕਾਇ ਹੋਇ ਸਹਾਇ, ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਕਾਇ ਹੋਇ ਸਹਾਇ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨਿਦਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਧਕਾਂ ਚਾੜੀਆਂ ਮੁੰਡਿਆਂ ਹੱਟੀਆਂ ਜਪੀਆਂ ਤੱਕੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅੰਡਿਟ ਕੀਤਾ, ਇਹਨਾਂ ਪਿਆਰਿਆਂ ਸੱਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ, ਜਿਨ੍ਹਾਂ ਸਿੰਘਾਂ ਕਰਕੇ ਬੋਲੋ ਜੀ।
ਸਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾ ਵਿੱਚ ਤਨ ਕਾ ਸਰਕਾਰ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਆਇਤ ਦੇਵ ਟੇਕ ਪਤੇ ਬਿੰਦ ਕੇ ਪੈਰ ਪੰਥ ਕੀ ਜੀਤ ਸ੍ਰੀ ਸਾਹਿਬ ਦੇ ਸਾਹਿ ਖਾਲਸੇ ਜੀ ਕੇ ਗੁਰ ਬਾਰੇ ਗੁਰੂ ਆਦਾਨ ਪ੍ਰਸਾਦਾਨ ਦਾਨਾਰ ਸਰਦਾਰ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਮੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਨ ਦੀਵਾ ਮਤ ਉੱਚੀ ਮਤ ਦਾ ਰਖਾ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਧਰ ਜੀਓ ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹਨਾਂ ਨੂੰ ਪੰਥ ਤੋਂ ਵੀ ਛੋੜਿਆ ਗਿਆ ਹੈ ਖੁੱਲ ਦਰਸ਼ਨ ਦਿਲਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ ਹੇ ਨਿਪਾਣਿਆਂ ਦੇ ਬਾੜ ਨਿਤਾਣਿਆਂ ਦੇ ਦਾਣ ਡਿਉਟਿਆਂ ਦੀ ਆਪ ਜੀ ਦੇ ਕਰਮ ਕਰਮ ਵਰਸਾਏ ਚਰਨਾਂ ਜੀ ਦੇ ਸੇਵਕ ਸਰਦਾਰ ਸੁਦੀਪ ਸਿੰਘ ਬਖਸ਼ੀ ਸਵਾਸਾਂ ਦੇ ਪੁੰਜੇ ਨੂੰ ਭੋਗਦੇ ਹੋਏ ਸਮਾਗ ਲੋਕ ਤੋਂ ਕਮਨ ਕਰ ਗਏ ਸਮੂਹ ਪਰਿਵਾਰ ਰਿਸ਼ਤੇਦਾਰ ਸਰਬੰਧੀਆਂ ਵੱਲੋਂ ਰਲ ਮਿਲ ਕਰਕੇ ਤਰ੍ਹਾਂ ਦੀ ਆਤਮਕ ਸ਼ਾਂਤੀ ਲਈ ਅੰਤਮ ਅਰਦਾਸ ਗੁਰਮ ਸਮਾਗਮ ਆਪ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜੇ ਅੰਮ੍ਰਿਤ ਗੁਰਬਾਣੀ ਕੀਰਤਨ ਗੁਰਮਤਿ ਵਿਚਾਰਾਂ ਛੇ ਪੌੜੀਆਂ ਨਕਸ਼ਾ ਕਾਣੀ ਦੇ ਜਾਤ ਹੋਏ ਅੱਖਰ ਵਾਧਾ ਘਾਟਾ ਭੁੱਲ ਚੁੱਕ ਗੁਆਪ ਕਰਨੀ ਅਗਾਂ ਤੋਂ ਸਮਾਧ ਬਖਸ਼ਣੀ ਬੜੀ ਬਾਣੀ ਦਾ ਭਾਵ ਉਸ ਪਿਛਲੀ ਆਤਮਾ ਨੂੰ ਬਖਸ਼ਣਾ ਸਰੀਰ ਕਾਲ ਆਪਣੇ ਚਰਨ ਕਮਲਾਂ ਚ ਨਿਵਾਸ ਬਖਸ਼ਦਿਆ ਜਨਮ ਮਰਨ ਤੋਂ ਮੁਕਤ ਕਰਨਾ ਪਿੱਛੇ ਪਰਿਵਾਰ ਰਿਸ਼ਤੇ ਦਾ ਚੱਲਿਆ ਕਦਮ ਕਦਮ ਦੇਖੇ ਲਾਉਣਾ ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ ਸੇਵਕ ਪਰਿਵਾਰ ਵੱਲੋਂ ਬਖਸ਼ਿਸ਼ ਕੀਤੀਆਂ ਦਾਤਾਂ ਤੋਂ ਆਪ ਜੀ ਦੇ ਹਜ਼ੂਰ ਕੜਾ ਪ੍ਰਸ਼ਾਦ ਦੇ ਗਈਆਂ ਸੰਗਤਾਂ ਲਈ ਗੁਰੂ ਕੇ ਲੰਗਰ ਹਾਜ਼ਰ ਪ੍ਰਵਾਨ ਕਰਨੇ ਜੋ ਜੀ ਸਕੇ ਆਪ ਜੀ ਦਾ ਨਾਮ ਸਤਨਾਮ ਵਾਹਿਗੁਰੂ ਜਪੇ ਕਰੋ ਕਿਰਪਾ ਪਾਵਨ ਹੁਕਮ ਆਸੀਸ ਬਖਸ਼ ਆਈ ਸੰਗਤ ਨੂੰ ਕਿਰਤਾਰਥ ਕਰੋ ਸਹੀ ਪਿਆ ਦੇ ਬੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਵੈ ਨਾਨਕ ਨਾਮ ਚੜ੍ਹਦੇ ਕੜਾ ਤੇਰੇ ਪਾਣੇ ਸਰਬੱਤ ਦਾ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਮੁੱਖ ਬੱਤੀ ਤਬ ਸੁਧ ਸਭ ਕੋਈ ਤੇਰ ਜਲੈ ਬੱਤੀ ਠਹਿਰਾਨੀ ਰੇ ਬਾਉਰੇ ਤੋਹੇ ਕਦੀ ਨਾ ਰੱਖੈ ਕੋਈ ਤੂੰ ਰਾਮ ਨਾਮ ਜਪ ਸੋਈ ਸਤਨਾਮ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹਲਾ ਪੰਜਵਾ ਸਹਿਜ ਸਮਾਦ ਅਨੰਦ ਸੁਖ ਪੂਰੇ ਗੁਰਦੀਨ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ ਬਿਗੜੋ
नानक गुर पास अलावा भी जिथे साडा छोटा वीर राजू
दास जी टोरंटो गया तो उत्थे भी दास नूं मिलन आया, अज वो भी इत्थे पहुंचा है। हाँ, दोनों वीरां दे विचकार हरिंदर सिंह रूबी भी अपने माता पिता के सामने इस संसार नूं अलविदा आख्या सी। गुरु प्यारियो, ये गल जिवें सिकंदर साहब ने कही है कि साढ़े नाल कभी वाद विवाद नहीं होया, मेरे ख्याल विच आपां कभी किसी नाल भी इस परिवार का वाद विवाद हुंदा नहीं सुनिया। ये तो गुरु साहब की बख्शिश ही होवे तां ही बंदे का इन्ना ठंडा मिठा सुभा होंदा, नहीं तो बंदे के अंदर अग बल रही है, क्रोध होर भी अनेक तरह की अग है, पर गुरु महाराज जी की रहमत है सरदार सुरजीत सिंह जी ठंडे मिठे सुभा के, शांत सुभा के, इस तरह उन्होंने अपना शांतमई जीवन बतीत किया। हाँ, संसार दे विच जिवें कहते हैं कि भव सागर दे विच असीं सारे जन्म लैके अपना जीवन बतीत कर रहे हैं, और इस संसार भव सागर दे विच डुबण का तरीका किसी का वखरा वखरा हो सकता है। कोई हंकार कारण भव सागर च डुब सकता है, कोई काम कारण डुब सकता है, किसी अंदर ज़्यादा क्रोध के भांबड़ बढ़ते हो भव सागर में डुब सकता है। डुबण का कारण लोभ लालच भी हो सकता है, पर जे किसी ने भव सागर तो पार उतरना है, जे कोई भव सागर को उतरना चाहता है, उसके लिए तरीके वखरे वखरे ने। डुबण का कारण वखरा वखरा हो सकता है, पर तरन का कारण केवल तो केवल एको ही बनता है। इस भव सागर में केवल उही मनुख तर सकता है जिहड़ा गुरु के लड़ लग के वाहेगुरु की भगती करता है। निरंकार की सिफत सलाह उहदा सिमरन उहदे गुण गाने जरूरी हैं। तरन का केवल एको ही राह है, कोई ऐसा भी नहीं हो सकता बंदा भगती करी जाए पर गुरु वाला ना बने। गुरु तो बिना तो महाराज कहते हैं ना बंदा भगती तो बिना तर सकता है ते ना गुरु तो बिना, क्योंकि असल विच भगती की दात मिलती ही गुरु पासों है। मन वाहेगुरु के चरणों नाल जुड़ता जाता है। सो साडे सारयां लई सतगुरु महाराज जी का यह उपदेश जरूरी है। महाराज जी ने गुरु अर्जन देव साहब जी ने बचन कहा है, नाम बिना कहो वो तरिया। दसो दुनिया दे विच कोई है ऐसा जिहड़ा नाम तो बिना तरिया हो? नाम बिना कहो वो तरिया, बिन सतगुर कैसे पार तरिया। बिना सतगुरु तो पार, बिना कोई गुरु के लड़ लगे तो इस भव सागर तो पार नहीं उतर सकता। जे किसी ने भव सागर तो पार उतरना है तो उन्हें गुरु वाला बनना पवेगा, गुरु की सिक्ख्या मुताबक चलना पवेगा, गुरप्रसाद प्राप्त करना पवेगा। गुरप्रसाद भाव गुरु की रहमत, और सारी जगत की एक खेड ही जिहड़ी है कि गुरप्रसाद की उहदी कृपा की खेड है। गुरु महाराज सच्चे पातशाह जी कृपा करन, सेवक परिवार को भाणा मानन का फल बख्शन, और सत संगत जी परिवार वालों आप सारिया आईया हुई संगतां का दास तह दिलों धन्नवादी है। सेवक परिवार वालों आप सारिया का धन्नवाद है, तो बेनती करांगा आप संगतां विच बहुत ही उच्च कोटी के विद्वान पत्न ते सज्जन गुरमुख प्यारे भी गुरु दूर चल के आए हैं। सारयां दा परिवार वालों धन्नवाद, ते परिवार वालों हाथ जोड़ बेनती है सारी संगत नूं कि गुरु के लंगर तैयार हैं। सारयां ने उपर लंगर हाल दे विच गुरु के लंगर छक के जाण दी कृपा करनी। कृपा करो सारे फतेह प्रवान करो जी। वाहिगुरु जी का खालसा, वाहिगुरु जी की फतेह। धन्यवाद जी।
ਦੇ ਵੱਡੇ ਬੇਟਾ ਜੀ ਮਹਾਰਾਜ ਦੇ ਹਜ਼ੂਰ ਰਾਓ ਗੁਰੂ ਘਰ ਤੋਂ ਸਾਡੇ ਗ੍ਰੰਥੀ ਸਾਹਿਬ ਹਰਗ੍ਰੰਥੀ ਸਾਹਿਬ ਦਾ ਦਸਤਾਰ ਭੇਟ ਕਰਕੇ ਪ੍ਰਾਰਥਨਾ ਕਰਨ ਦੀ ਕਿਰਪਾ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਜੀ ਸਤਨਾਮ ਸਤਨਾਮ। ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਸਤਨਾਮ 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 ਜੀ। ਵਾਹਿਗੁਰੂ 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 ਜੀ ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਬੀਰਾ ਜਬ ਹਮ ਆਏ ਜਗਤ ਮੇਂ ਜਗ ਹਸਾ ਹਮ ਰੋਏ ਐਸੀ ਕਰਨੀ ਕਰ ਚਲੇ ਹਮ ਹਸੇ ਜਗ ਰੋਏ। ਬੰਦਾ ਤਿੰਨ ਚੀਜ਼ਾਂ ਤੋਂ ਪਹਿਚਾਣਿਆ ਜਾਂਦਾ, ਦਸਤਾਰ ਰਫਤਾਰ ਅਤੇ ਗੁਫਤਾਰ। ਇਹਨਾਂ ਤਿੰਨਾਂ ਚੀਜ਼ਾਂ ਤੋਂ ਪਛਾਣੇ ਜਾਂਦੇ ਸਨ ਮੇਰੇ ਮਾਮਾ ਜੀ ਸਰਦਾਰ ਸੁਰਜੀਤ ਸਿੰਘ। ਕਹਿੰਦੇ ਨੇ ਕਿ ਦੋ ਵਾਰੀ ਮਾਂ ਆਖੀਏ ਨਾ ਤਾਂ ਮਾਮਾ ਬਣਦਾ, ਮਾਂ ਕਿਹਾ ਮੂੰਹ ਭਰ ਜਾਂਦਾ ਚਾਹ ਚੜ੍ਹਦਾ, ਅਤੇ ਮਾਮਾ ਆਖਿਆ ਚਾਹ ਦੁੱਗਣਾ ਤਿੱਗਣਾ ਹੋ ਜਾਂਦਾ। ਅੱਜ ਮਾਮਾ ਜੀ ਸਾਡੇ ਦਰਮਿਆਨ ਨਹੀਂ, ਉਹਨਾਂ ਦੀਆਂ ਗੱਲਾਂ ਉਹਨਾਂ ਦੀਆਂ ਨਸੀਹਤਾਂ ਉਹਨਾਂ ਦੁਆਰਾ ਦਿੱਤੀਆਂ ਗਈਆਂ ਸਿੱਖਿਆਵਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ। ਜੇ ਅਸੀਂ ਆਪਣੇ ਮਾਮਾ ਜੀ ਸੁਰਜੀਤ ਸਿੰਘ ਦੀ ਗੱਲ ਕਰੀਏ ਤਾਂ ਸੁਰਜੀਤ ਦਾ ਮਤਲਬ ਹੁੰਦਾ ਸੁਰਾਂ ਨੂੰ ਜਿੱਤਣ ਵਾਲਾ। ਮਿੱਠੀ ਬੋਲੀ ਦੇ ਮਾਲਕ ਮੇਰੇ ਮਾਮਾ ਜੀ ਸਰਦਾਰ ਸੁਰਜੀਤ ਸਿੰਘ, ਜਿਨ੍ਹਾਂ ਨੇ ਮਿੱਠੀ ਬੋਲੀ ਨਾਲ ਹਰ ਕਿਸੇ ਦਾ ਮਨ ਮੋਹਿਆ। ਕਦੀ ਗੁੱਸਾ ਆਇਆ ਅਸੀਂ ਉਹਨਾਂ ਨੂੰ ਦੇਖਿਆ ਹੀ ਨਹੀਂ। ਸਾਡੇ ਮਾਮਾ ਜੀ ਨੌਜਵਾਨ ਪੀੜ੍ਹੀ ਲਈ ਮਾਰਗ ਦਰਸ਼ਨ ਪ੍ਰੇਰਣਾ ਦੇ ਸਰੋਤ ਕਿਵੇਂ ਭਲਾ। ਅੱਜ ਕੱਲ੍ਹ ਦੀ ਪੀੜ੍ਹੀ ਹੱਥੀਂ ਕੰਮ ਕਰਨਾ ਨਹੀਂ ਚਾਹੁੰਦੀ, ਅਤੇ ਸਾਡੇ ਮਾਮਾ ਜੀ ਨੇ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਹੱਥੀਂ ਕੰਮ ਕਰਦਿਆਂ ਦੇਖਿਆ। ਸਾਡੇ ਮਾਮੀ ਜੀ ਨਾਲ ਘਰ ਦੇ ਕੰਮਾਂ 'ਚ ਹਮੇਸ਼ਾ ਹੱਥ ਵੰਡਾਇਆ, ਨੌਕਰੀ ਵੀ ਜਾਂਦੇ ਅਤੇ ਘਰ ਦੇ ਕੰਮਾਂ 'ਚ ਹੱਥ ਵੀ ਵੰਡਾਉਂਦੇ, ਅਤੇ ਬੱਚਿਆਂ ਨੂੰ ਵੀ ਪਾਲ ਪੋਸ ਕੇ ਵੱਡਾ ਕੀਤਾ, ਸੋਹਣੀ ਸਿੱਖਿਆ ਦੇ ਕੇ ਉਹਨਾਂ ਨੂੰ ਸੋਹਣਾ ਭਵਿੱਖ ਦਿੱਤਾ, ਸੁਨਹਿਰਾ ਭਵਿੱਖ ਸਿਰਜਿਆ, ਅਤੇ ਅੰਤਮ ਵੇਲੇ ਹਮੇਸ਼ਾ ਪਾਠ ਸੁਣਦੇ ਰਹਿੰਦੇ ਸੀ। ਸੁਖਮਨੀ ਸਾਹਿਬ ਦਾ ਪਾਠ 24 ਘੰਟੇ ਉਹਨਾਂ ਦੇ ਘਰ TV 'ਤੇ ਚੱਲਦਾ ਰਹਿੰਦਾ ਸੀ। ਹੱਥ ਉਹਨਾਂ ਦੇ ਜੁੜੇ ਰਹਿੰਦੇ ਸਨ ਅਤੇ ਚਿਹਰੇ 'ਤੇ ਇੱਕ ਮੁਸਕਰਾਹਟ ਰਹਿੰਦੀ ਸੀ। ਜਾਣ ਵੇਲੇ ਵੀ ਬੜੇ ਸ਼ਾਂਤ ਵੀ ਢੰਗ ਨਾਲ ਚਲੇ ਗਏ, ਪਤਾ ਵੀ ਨਹੀਂ ਲੱਗਿਆ ਕਿਵੇਂ ਪਾਣੀ ਦੇ ਬੁਲਬਲੇ ਵਾਂਗ ਉਹ ਸਾਥੋਂ ਸਦਾ ਲਈ ਵਿਛੜ ਗਏ। ਸਾਡੇ ਮਾਮਾ ਜੀ ਚਲ ਗਏ ਅਤੇ ਜਾਣ ਲੱਗਿਆ ਹੱਥ ਜੋੜ ਗਏ। ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ। ਮੈਨੂੰ ਆਪਣੇ ਵੀਰਾਂ 'ਤੇ ਮਾਣ ਹੈ ਅਤੇ ਮਾਣ ਰਹੇਗਾ, ਉਹ ਆਪਣੇ ਪਿਤਾ ਦੇ ਪਾਏ ਪੂਰਨਿਆਂ 'ਤੇ ਹਮੇਸ਼ਾ ਚੱਲਣਗੇ। ਨਿਮਰਤਾ ਅਤੇ ਮਿਠਾਸ ਦਾ ਪੱਲਾ ਕਦੇ ਨਹੀਂ ਛੱਡਣਗੇ, ਸਹਿਣਸ਼ੀਲਤਾ ਕਦੇ ਨਹੀਂ ਛੱਡਣਗੇ, ਅਤੇ ਆਪਣੇ ਭੈਣਾਂ ਭਰਾਵਾਂ ਨੂੰ ਮਾਂ ਬਾਪ ਦਾ ਪਿਆਰ ਬਣ ਕੇ ਦਿਖਾਉਣਗੇ, ਦਿੰਦੇ ਰਹਿਣਗੇ। ਸ਼ੁਕਰੀਆ। ਦਸਤਾਰ ਰਫਤਾਰ ਅਤੇ ਗੁਫਤਾਰ ਦੀ ਗੱਲ ਕੀਤੀ। ਦਸਤਾਰ ਪਹਿਰਾਵਾ, ਰਫਤਾਰ ਚਾਲ ਅਤੇ ਗੁਫਤਾਰ ਬੋਲਚਾਲ। ਇਹਨਾਂ ਤਿੰਨਾਂ ਚੀਜ਼ਾਂ ਦੇ ਮਾਲਕ ਸਨ ਮੇਰੇ ਮਾਮਾ ਜੀ ਸਰਦਾਰ ਸੁਰਜੀਤ ਸਿੰਘ। ਜੇ ਦੋ ਵਾਰ ਮਾਂ ਆਖਿਆ ਮਾਮਾ ਬਣਦਾ ਤਾਂ ਚਾਹ ਵੀ ਬੜਾ ਚੜ੍ਹਦਾ ਜਦੋਂ ਚਾਚਾ ਆਖਿਆ ਜਾਂਦਾ, ਦੋ ਵਾਰ ਚਾਹ ਚੜ੍ਹੇ ਤਾਂ ਚਾਚਾ। ਜੀ ਹਾਂ, ਚਾਚਾ ਸੁਰਜੀਤ ਸਿੰਘ ਮੇਰੀ ਛੋਟੀ ਭੈਣ ਭੁਪਿੰਦਰ ਕੌਰ ਦੇ, ਅਤੇ ਇਹ ਵੀ ਕੁਝ ਉਹਨਾਂ ਦੇ ਬਾਰੇ ਕਹਿਣਾ ਚਾਹੇਗੀ।
सरदार सुरजीत सिंह जी, मेरे ताया जी ते मेरे पापा दे वड्डे भरा, मीन्स कि पापा तो भी एक औहदा उच्चा, मेरे पिता समान हमेशा ही साडे लई मार्गदर्शक ते हमेशा ही साडियां तरक्कियां ते खुश हुंदे, सानू हौसला अफजाई करदे। फोन करना कैनेडा तो ते एक एक बच्चे का एक एक घर वाले का हाल चाल पूछना कि पिंदर कौन किस तरह है, घर किवें है, कमल किवें है, बच्चे किवें है। अच्छा तू ताई वाल भी जाई, डेजी का भी ध्यान रखी, वीरिया नाल भी गल कर ले, पापा मम्मी को जाके आना। सानू हमेशा ही साढ़े हर एक मैंबर का ध्यान रखना, हर एक की फिक्र, दूर बैठे हुए भी नेड़े आके भी। महीना पहला जो असी मिलन आए सानू सारियां नू इन्ने खिड़े मत्थे मिले, तो सब तो उन्होंने दिल में एक बड़ा चा हुंदा सी कि मेरे बच्चे बहुत कामयाब बन, तेरे स्कूल का की हाल है, तेरा की हाल है, बस तुसी तरक्कियां करते रहना। वो अपना आशीर्वाद सानू हुण भी देंदे रहे ते हुण जिथे स्वर्गां च पहुँचे उतों भी साडे ते अपना आशीर्वाद देंदे रहेंगे। ताया जी नू असी हमेशा ही अपने दिल विच याद रखांगे। वी मिस यू अंकल जी, वी मिस यू। भुपिंदर ने अपने ताया जी सरदार सुरजीत सिंह जी के बारे बहुत सोहने लफ्जा के दसिया कि किवें वो कनेडा तो फोन करते तो कल्ले कल्ले दा हाल चाल पुछते, तो जिवें आपां गल कीती सी ना दो बार चा चढ़े तो चाचा बनता है, सरदार हरविंदर सिंह दे वो चाचा जी सन। हरविंदर सिंह मेरे वड्डे मामा जी का बेटा, कुछ उन्होंने बारे इस तरीके कह रहे हैं। जिवें साडी भैण आकाशवाणी दे सुजीत कौर जी ने दसिया, जिस तरह दस्तार रफ्तार ते गुफ्तार दे मालक सीगे, बहुत अच्छी उन्होंने बाणी ते पब्लिक डीलिंग सीगी। मैनू चेते आ कि जिस वेले मैं पंजाब दे विच आया उत्तर प्रदेश तो, ते मेरी उम्र उस वेले 14 साल की सी, ते सरदार सुरजीत सिंह जी ने मेरे चाचा जी ने मैनू पग बाणनी सिखाई, जलंधर शहर सारा दिखाया और सारी इत्थे दीआं मशहूर जिहड़ियां जगह हैगियां स्थानां दे बारे दस्सिया, ते ओह हमेशा ही साढ़े दिल च वसदे रहणगे। बड़े नेक दिल, बड़े हसमुख, बहुत खुश दिल, उसारू विचारां वाले इंसान सन, हमेशा साढ़े दिल च वास रखणगे। परमात्मा करे और उहनां नूं आपणी शक्ति देवे। ते वाहिगुरू जी। धन धन साहिब श्री गुरु ग्रंथ साहिब महाराज जी की हजूरी विच अज मेरे पिता सरदार सुरजीत सिंह जी नूं असी याद किया। मन रोया, दिल रोया, पर कुछ कर नहीं सके। अज असी सरदार सुरजीत सिंह मेरे बहुत ही सत्कारयोग पिता जी दी याद विच असी अखंड पाठ साहिब दे भोग पाए, उपरंत कीर्तन किया। सारी रिश्तेदारी, मेरे भैन भरा जिन्हां ने बहुत सहयोग दिता, आनंदमय कीर्तन सुनिया, भगवान का भाणा मनना सिखाया, अगे तो परमात्मा का भाणा मनन लई प्रेरित किया। वाहिगुरू इस तरह मन बनाई रखे, अगे तो सारे सही कर्म कराई रहे, करांदा रहे। वाहिगुरू जीओ कृपा। वाहिगुरू जी का खालसा, श्री वाहिगुरू जी की फतेह। सरदार सुरजीत सिंह परदेसी मेरे पिता, जो कि पाकिस्तान जेलम तो बिलोंग करते, उन्हों का जन्म जेलम की धरती पर होया, तो 47 की वंड तो बाद वो दुआबे के इलाके आके रहन लग पे। उन्होंने मैट्रिक की पढ़ाई जेलम के हाई स्कूल के विच कीती, उस तो बाद पंजाब दे विच आके जलंधर जिले तो उच्च सिक्ख्या हासिल कीती, अर्थात भाव मेरा बीए दी ग्रेजुएशन उन्होंने इत्थों पूरी कीती। पिता जी मेरे कोल पिछले 5 सालों तो कनेडा दे विच टोरंटो शहर दे विच रह रहे सन, ते वो हमेशा ही मैनू चंगे उद्देश दिंदे रहिंदे सन, मेरा मार्गदर्शन करदे रहिंदे सन, समय समय अनुसार मेरे सिर ते ते परिवार दे नाल सारिआं नूं अगाह वधू दिशा दिखांदे रहिंदे सन। अंत दे टाइम कुछ भाणा इस तरह का होया कि उन्हां दी सानू अज विछोड़ा दे गए ने,
जिन्हों की आत्मिक शांति लिए असी अज गुरु ग्रंथ साहब की हजूरी में अखंड पाठ साहब के भोग पाए तो उपरंत साहब की हजूरी के कीर्तन ते कथावाचक द्वारा कथा की गई। सो असी आप सब नूं धन्नवाद करते हैं जो कि उन्होंने आखिरी समय के आप जी ने हाजिरी पाई तो संगतों के नाल रूप के उन्होंने आशीर्वाद दिता। धन वाहिगुरू जी का खालसा श्री वाहिगुरू जी की फतेह। वाहिगुरू जी का खालसा वाहिगुरू जी की फतेह। सरदार सुरजीत सिंह जी परदेसी मेरे दादा जी जो कि सानू छड़ के इस संसार तो तुर गए ने, ये दादा जी नाल मेरा मतलब बचपन तो ही बहुत ज़्यादा प्यार सी, ना मेरे होर किसी नाल नहीं जो मेरा दादा जी नाल हुंदा सी। ते जिस दिन सानू छड़ के गए ने उस दिन मैं सवेरे अपने हत्थां नाल उन्होंने सब कुछ दवाई खवाई सवेरे जो भी चाहे रोटी पानी सब कुछ अपने हत्थां नाल। ते उस तो थोड़ी देर बाद जदों सानू छोड़ा दे के गए ना तो मेरे हत्थां विच ही सी। मैं जाते बारी सानू इस गल का बहुत ज़्यादा दुख है कि अज साडे विच नहीं रहे ते परमात्मा वाहिगुरु जी उन्हां दी आत्मा नूं शांति बख्शे। वाहिगुरु जी की फतेह।